सूरज ना मंजर है तको वाला देखो रोड भी सारी जड़ियां नु पट्टी भी है तकरीबन त्रै रोडा इसने टू लिख रही जड़ियां के पईयां उसने तकने हो पाकिस्तानी कर दिखा तिरवार देंदे ने अपनी शेर जवानी। अस्सलाम वालेकुम पब्लिक, क्या हाल है सारे ना? ठीक ठाक हो? मैं चौधरी अनीस, तुम देख रहे हो यूट्यूब चैनल अनीस स्क्वाड। माशाल्लाह जैसा कि बैकग्राउंड पर तुम देखी आज का अंदाजा लग जाता उसी कि आज ना वैदर क्या जावे। वैसे तो मैं उसी बहाना रहना है कि जल्द भी मैं व्लॉग शुरू करना, वैदर बहुत ज्यादा खराब है क्योंकि सुबह के सामने ना मीना आया। माशाल्लाह सुबह सुबह ना टाइम है और खास करी तकने उसो कि आज ना जरा वेदर कितना ज्यादा क्लियर साफ सुथरा और खास करी मैं सन मीरपुर इस टाइम बिल्कुल मिकी क्लियर दिसना पे आया। सो बहुत ही खूबसूरत आज ना वेदर है और मैं जुलने यहाँ पर सुबह सुबह आज व्लॉग शुरू करने हैं और अपनी पब्लिक की भी अपडेट करने हैं। आज ना जरा व्लॉग है एक कुदरे ना होना जुलें जनाब, आज ना जरा सारा व्लॉग है ना बड़े खूबसूरत एरिया दुल्या जट्टन एक बड़ा ही खूबसूरत जहा गाँव है और कड़ा गाँव है। इंशाल्लाह उसे जुली उसी दसा और उम्मीद कर सा और ग्राम भी उसी पसंद सी और हाज करी जड़े इस टाइम परदेसी उधर ने उन्होंने काफ़ी ज़्यादा रिक्वेस्ट सी और हाज करी जनाब साढ़े माजिद साहब उन्होंने रिक्वेस्ट सी कि सजाना वै व्लॉग बनाना वै तो जुलने जनाब सबसे पहले रेडी होने। सो वेलकम बैक हो गया सो सारे एक नवे और खूबसूरत जे व्लॉग ने अंदर जिन्हें अज तक साढ़े चैनल की सबसक्राइब नहीं करता उन्होंने रिक्वेस्ट है कि साढ़े चैनल की सबसक्राइब करिए और इस वीडियो की लाइक लाजमी करे। शुरू कर रहे हैं आज नी इंटरेस्टिंग वीडियो। इस टाइम तक कह रहे हो बिल्कुल रोडा मौजूद हाँ तैयार हुई तो हूँ सारा सफर जरा है ना वो दलिया जट्टानी तरफ है। हाँ साहब चलिए दलिया जट्टा सो पहले गए हो कोई नहीं कदा अज इन्हें भी दलिया जट्टा दसने अपनी पब्लिक भी दसने और अगर तुम नहीं पता दलिया जट्टा माड़ा जरा एरिया है ना वो दलिया जट्टा है जिससे कि उसको सारे की पता है और माशाल्लाह वैदर भी अज बड़ा ही खूबसूरत है और खास करी इंग्लैंड तो स्पैशल रिक्वेस्ट सी माजिद साहब रोनी कि उसको जाना है क्योंकि परदेसी जरा बंदा होना तुम्हें पता है कि उसकी बड़ी ख्वाहिश होनी है अपना एरिया तकने नहीं अपना गाँव तकने नहीं और अपने अबोज दानी कबरा तकने नहीं। ठीक है जरा कि प्रदेश भी जो लोग होने वो बेहतर तरीके ना उन्हें पता उसी। बाकी अगर तुम भी अपने एरिए ने वीडियो बनवाना चाहते हो या फिर अपना ग्रह तकना चाहते हो अपने करैनी या कब्रस्ताना नहीं कोई वीडियो बनवाना चाहते हो लाजमी जनाब कंटैक्ट करें, कंटैक्ट नंबर माड़ा पर मौजूद है। सो चलें जनाब बक्स जाए कते बगैर सो मैं लाजमी सी उन्होंने इतों अपडेट करता जाए कि इतना नहीं इस टाइम का सुते हाल है और चलें दसने सबसे पहले तो चलना है बाजार बाजार जुली दसा फुल किन्ने कबर वास्तव है क्योंकि असा कप्साना पर भी जाना है फुल जड़े ना लाजमी करना है चलने बाजार फुल किन्ने तो उसने बाद फिर असा उधर जो है यह है जी चकसवारी बाजार चलते हैं बड़ी मेहरबानी जनाब। क्या ही खूबसूरत जनाब मंजर है तको वाला क्या ही बात है ये जी मेन बड़ी पहाड़ी है ना जी कि बड़े नार ना अटैच होनी है और जरा ना अटैच होनी है दुल्या जट्टा पर जरा इसमें एरिया लगना ना वो नार डाल दिता है ऐ तक कह रहे हो और हां साहब तो जरा दसना जो के जी को जगह लगी है खूबसूरत जगह है हां साहब पहली बार है और आने के खूबसूरत है और ये जरा पुल है ना ये फिलहाल आज एक कोनी जरा बनता की है इसने पहले मैं काफी से वीडियो बनाई थी लेकिन पता नहीं क्या वजह कि बनना नहीं पाया पाँच महीने हो गए ने पहले स्कूलें भरे बने सन किसी जो पैसे मंजूर हो गए पुल जरा नवा बनती उसके बाद जो कम है खली गया उसके बाद जरा कोई चुक गया साडा जी हाली से बाल निकली चाड़ी से वो भी उतरी और महीने बाद एक्सीडेंट होने महीने बाद लाजमी एक्सीडेंट होना वै महीने डेढ़ दो बाद क्योंकि जगह जी काफ़ी खतरनाक है इस वजह से पर लैस की जो इसके बारे क्या होना वै भी तो नहीं लगना कि फिलहाल दुल्या जट्टन ये रोडा पर सब ही हैं जैसा कि पता कि इस रोडा ना काम बिल्कुल जारी है सामने जो महीने में जदू थोड़ा स्टाफ का दसने की बारिशा काफ़ी रहनिया साइड मशीन लगी भी है अगर इतना बुरी हालत है इस रोडा नहीं चेक करो हालत ओए ये चढ़ाई है तो नाल इतों रोड भी सारी जड़ियां पट्टी भी है तकरीबन त्रै रोडा इसने टू लिख रही जड़ियाँ के पईयां उसने तकने हो मैं चलो इस टाइम जो परदेसी इधर तक ही रहे उन्होंने की अपडेट हुई कि साढ़े इलाके नहीं रोडा नहीं क्या हालत है अगर
ਅੱਗੇ ਰੋੜਾ ਛੋੜਾ ਕੁਛ ਸੱਟਿਆ ਨੇ ਇਸ ਸਾਈਡ ਇਹ ਤਾਂ ਕੀ ਰਿਹਾ ਜ਼ਾਹਿਰ ਇਹ ਜਿਹੜਾ ਮਹੀਨਾ ਖਤਮ ਹੋ ਸੀ ਬਾਰਿਸ਼ ਨਾਲ ਬਾਰਿਸ਼ਾਂ ਖਲਸਣ ਤਾਂ ਫਿਰ ਜੇ ਤਾਂ ਕੰਮ ਸ਼ੁਰੂ ਸੀ ਜਾਂ ਬਾਰਿਸ਼ ਨਾਲ ਦੌਰਾਨ ਇਹ ਕੰਮ ਸ਼ੁਰੂ ਕਰਨ ਉਹ ਗੱਲ ਕੋਈ ਨਹੀਂ ਹੋਏ ਹੋਏ ਯਕੀਨ ਕਰੋ ਕਿ ਇਸ ਟਾਈਮ ਜਿਹੜੇ ਹਾਲਾਤ ਹਨ ਬੜੇ ਖਰਾਬ ਹਨ ਕਿਉਂਕਿ ਬਾਰਿਸ਼ਾਂ ਨੇ ਮਹੀਨੇ ਤਾਂ ਵੈਸੇ ਜਿਹੜੀ ਰੋਡ ਹੈ ਇੱਧਰੋਂ ਨਹੀਂ ਨਿਕਲਣ ਵਾਲਾ ਸੀ ਹੁਣ ਤਾਂ ਬਾਰਿਸ਼ਾਂ ਨੇ ਮਹੀਨੇ ਦੀ ਵਜ੍ਹਾ ਤੋਂ ਮਜ਼ੀਦ ਇਸਨੇ ਹਾਲਤ ਜਿਹੜੀ ਆ ਉਹ ਖਰਾਬ ਹੋ ਗਈ ਖਾਨ ਸਾਹਿਬ ਪਹਿਲੀ ਦਫ਼ਾ ਆਇਓ ਮੇਰੇ ਇੰਨਾ ਐਕਸਪੀਰੀਅੰਸ ਰਿਹਾ ਮੈਂ ਤਾਂ ਕਹਿਣਾ ਕਿ ਨੈਕਸਟ ਟਾਈਮ ਉਸੋ ਇੱਧਰ ਕੀ ਹਾਲਤ ਕਰੀ ਯਾਰ ਬੰਦਾ ਪਰੇਸ਼ਾਨ ਆ ਇੱਧਰ ਰਹਿਣੇ ਜਿਹੜੇ ਲੋਕ ਹਨ ਉਹ ਰੋਜ਼ ਅਸੀਂ ਜਾਣੇ ਤਾਂ ਅੱਗੇ ਸੋ ਆਪੇ ਹਿਸਾਬ ਦਾ ਕਿਨੋ ਕਿ ਉਹਨਾਂ ਨੇ ਕੀ ਹਾਲਤ ਹੋਣੀ ਉਸ ਮੈਂ ਅਕਸਰ ਸਿਬਾਣਾ ਹੋਣਾ ਕਿ ਮਾੜੀ ਪਸੰਦੀਦਾ ਜਿਹੜੀ ਜਗ੍ਹਾ ਹੈ ਨਾ ਖਾਸ ਕਰ ਤਹਿਸੀਲ ਦੁਲਿਆ ਜੱਟਾਂ ਜੀ ਅਸੀਂ ਆਈ ਸਕਦੇ ਹੋ ਕਿ ਇਸ ਸਾਰੇ ਏਰੀਏ 'ਚ ਕੋਈ ਸਾਰਿਆਂ ਤੋਂ ਕੋਈ ਫੇਵਰਟ ਜਿਹੜੀ ਮਾੜੀ ਜਗ੍ਹਾ ਹੈ ਨਾ ਉਹ ਐਵ ਹੈ ਕਿਆ ਹੀ ਬਾਤ ਹੈ ਔਰ ਮੈਂ ਆਉਣਾ ਕਿ ਇਹ ਆਬਸ਼ਾਰ ਜਿਹੜੀ ਹੈ ਨਾ ਇੱਧਰ ਤਹਿਸੀਲ ਦੁਲਿਆ ਜੱਟਾਂ 'ਚ ਇਹ ਇੱਕ ਆਬਸ਼ਾਰ ਹੈ ਔਰ ਅੱਜ ਜਿਸ ਜਗ੍ਹਾ ਮੈਂ ਜੁਲਿਆਂ ਵੀਡੀਓ ਬਣਾਉਣੇ ਉਹ ਤੁਸੀਂ ਇਹ ਜਗ੍ਹਾ ਆਈ ਸੀ ਉਹ ਉੱਪਰ ਤੁਸੀਂ ਦਿਸਣੀ ਹੋ ਸੀ ਠੀਕ ਹੈ ਇਹ ਕੁਝ ਘਰ ਹਨ ਔਰ ਨਾਲ ਹੀ ਤਾਂ ਕਬਸਤਾਨ ਔਰ ਤਕਰੀਬਨ ਡਿਫਰੈਂਟ ਮੋੜਿਆਂ ਨੇ ਨਾਨ ਜਿਸ ਆਪਣਾ ਨੰਬਲਾ ਆ ਬੁਨੇ ਪੜਾਟ ਹੈ ਲੇਕਿਨ ਮੇਨ ਅਸਾਂ ਜੁਲਾ ਆਪਣ ਨੰਬਲਾ ਔਰ ਉੱਥੇ ਜਿਹੜੀ ਅਸਾਂ ਕਵਰੇਜ ਕਰਨੀ ਹੈ ਸੋ ਮੈਂ ਅੱਜ ਜਾਣੇ ਜੁੜੇ ਇਹ ਨਜ਼ਾਰਾ ਤੁਸੀਂ ਦੱਸਿਆ ਜਾ ਜਿਹੜਾ ਕਿ ਬੜਾ ਹੀ ਖੂਬਸੂਰਤ ਹੈ ਕਿਉਂਕਿ ਇਹ ਸਿਫਤਾ ਕੇ ਸਾਹਮਣੇ ਨੇ ਮੀਣਾ ਆ ਤਾਂ ਹੁਣ ਜਿਹੜੀ ਆਬਸ਼ਾਰ ਹੈ ਨਾ ਇਸਨੇ ਤੋਂ ਵੀ ਜ਼ਿਆਦਾ ਆਉਣੀ ਹੈ ਫਿਲਹਾਲ ਇਹ ਨਾਰਮਲ ਹੈ ਆਖਿਰਕਾਰ ਜੀ ਅਸਾਂ ਪਹੁੰਚੀਏ ਹਾਂ ਉਸ ਗਾਓ ਦੇ ਅੰਦਰ ਔਰ ਇਸ ਸਾਈਡ ਅਗਰ ਸੋਚੋ ਕਿ ਮੈਂ ਇੱਥੇ ਨਾ ਇੱਕ ਵਲੋਗ ਬਣਾਈ ਚੁੱਕੇ ਹਾਂ ਇਹ ਜਿਹੜਾ ਮਦਰਸਾ ਹੈ ਨਾ ਇਹ ਬੰਨਾ ਪਿਆ ਬੱਚਿਆਂ ਦਾ ਚੈੱਕ ਕਰਾਓ ਮਾਸ਼ਾ ਅੱਲਾ ਔਰ ਬਸ ਜਿਹੜੀ ਸਟੋਰੀ ਹੈ ਕੰਪਲੀਟ ਹੋ ਚੁੱਕੀ ਹੈ ਦੂਈ ਬੰਨੀ ਪਈ ਹੈ ਇੱਥੇ ਨਾਲ ਉੱਪਰ ਇਹ ਕਬਸਤਾਨ ਹੈ ਆਖਿਰਕਾਰ ਜੀ ਇਸ ਟਾਈਮ ਮੈਂ ਪਹੁੰਚੀ ਹਾਂ ਖਾਸ ਕਰੀ ਬੈਕਗਰਾਉਂਡ ਪਰ ਅਗਰ ਸਭ ਵਿਊਜ਼ ਤੱਕ ਹੀ ਸੁਕਾਉਣਾ ਤਰਨੋਟ ਸਹੀ ਦਾਣਾ ਔਰ ਨਾਲ ਹੀ ਪਹਾੜਾ ਨਾ ਇਸ ਸਾਈਡ ਜਨਾਬ ਨਾਸਰ ਸਾਹਿਬ ਅਸਲਾਮ ਵਾਲੇਕੁਮ ਮੋਹਤਰਮ ਕਿਆ ਹਾਲ ਹੈ ਠੀਕ ਹੋ ਹੈਈਅਤ ਹੈ ਸਪੈਸ਼ਲੀ ਜਨਾਬ ਇਹਨਾਂ ਨੇ ਭਰਾ ਹੋਣਾ ਇੰਗਲੈਂਡ ਤੋਂ ਜਿਸ ਕਰਕੇ ਮੈਂ ਜ਼ਿਕਰ ਕਰੀ ਚੁੱਕਿਆ ਮਾਜਲ ਸਾਹਿਬ ਠੀਕ ਹੈ ਉਹਨਾਂ ਰਿਕੁਐਸਟ ਕੀਤੀ ਸੀ ਕਿ ਵੀਡੀਓ ਨਹੀਂ ਹੋ ਰਿਹਾ ਖਾਸ ਕਰ ਇਸ ਸਾਈਡ ਸਾਡਾ ਇੱਕ ਨੰਨਾ ਜਿਹਾ ਫੈਨ ਕਹਿਣਾ ਜਨਾਬ ਸੋਹਣਾ ਅਜ਼ੀਲ ਜਨਾਬ ਸੋਹਣਾ ਕਹਿਣਾ ਠੀਕ ਹੋ ਹੈਈਅਤ ਹੈ ਅੱਛਾ ਚੱਲੇ ਜਨਾਬ ਸਾਰਿਆਂ ਪਹਿਲੇ ਬੁੰਝ ਲਈ ਹੈ ਕਬਸਤਾਨਾ ਦੇ ਅੰਦਰ ਕਬਸਤਾਨਾ ਜੁਲੀ ਤਾਂ ਸਾਰਿਆਂ ਪਹਿਲੇ ਉਹ ਦੱਸਣੇ ਆ ਉਸਨੇ ਬਾਅਦ ਮੁੜੀ ਸ਼੍ਰੀ ਮਜ਼ੀਦ ਇਧਰਾਂ ਤੋਂ ਇਸ ਏਰੀਆ ਨੇ ਵਿਊ ਕਰਾ ਸਾਂ ਆਈ ਜਨਾਬ ਇਸ ਟਾਈਮ ਪਹੁੰਚੀ ਹੈ ਜੀ ਬਿਲਕੁਲ ਕਬਸਤਾਨਾ ਦੇ ਅੰਦਰ ਔਰ ਅਜ਼ੀਲ ਵੀਡੀਓ ਸਾਰੀਆਂ ਕਿਹੋ ਜਿਹੀਆਂ ਹੋਣੀਆਂ ਠੀਕ ਹੋਣੀਆਂ ਕਿਹੜੀ ਕਿਹੜੀ ਵੀਡੀਓ ਦੇਖੀ ਨਾਲ ਹੈ ਕਿਹੜੀ ਦੇਖੀ ਨਾ ਜ਼ਰਾ ਦੱਸੋ ਉਹਨੂੰ ਜ਼ਰਾ ਅਸਾਂ ਕੀ ਪਤਾ ਲੱਗਿਆ ਵਾਕਈ ਸਾਂ ਵੀਡੀਓ ਤੱਕ ਨਹੀਂ ਕੋਣੀ ਫਿਰ ਵੀ ਕਿਹੜੀ ਇਸ ਟਾਈਮ ਜੀ ਬਿਲਕੁਲ ਮੈਂ ਕਬਸਤਾਨਾ ਦੇ ਅੰਦਰ ਆਈ ਚੁੱਕਿਆ ਸਾਰੇ ਪਹਿਲਾਂ ਸਭ ਫੁੱਲ ਪਾਉਣੇ ਆ ਔਰ ਇਸ ਸਾਈਡ ਅਗਰ ਬੈਕਗਰਾਉਂਡ ਵਰਸੋ ਤੱਕੋ ਕਿ ਕੁਝ ਕਬਰਾਂ ਅਸੀਂ ਦੱਸੀਆਂ ਉਸ ਜਿਹੜੇ ਕਿ ਕਹਿ ਜੀਆਂ ਤਿਆਰ ਹੋਈਆਂ ਵਨ ਇਹ ਜਨਾਬ ਤਿਆਰ ਕਰਾਈਆਂ ਨਾ ਮਾਜਲ ਸਾਹਿਬ ਉਰਫ ਨੂਰਾ ਔਰ ਅਸਲੀ ਜਿਹੜਾ ਉਹਨਾਂ ਨਾਂ ਆ ਨਾ ਉਹ ਅਨਸਰ ਹੈ ਇਹ ਜਨਾਬ ਇਹ ਉਹਨਾਂ ਤਿਆਰ ਕਰਾਈਆਂ ਮਾਸ਼ਾਅੱਲਾ ਯਕੀਨ ਕਰੋ ਕਿ ਬੜੀਆਂ ਖੂਬਸੂਰਤ ਔਰ ਖਾਸ ਕਰੀ ਸੋ ਤੱਕ ਹੀ ਸਕਦੇ ਹੋ ਕਿ ਬਿਲਕੁਲ ਇੱਕੇ ਤਰ੍ਹਾਂ ਨਹੀਂ ਇਹਨਾਂ ਨੇ ਪਰ ਜਿਹੜਾ ਪੱਥਰ ਜਿਹੜਾ ਉਹ ਲੱਗੇ ਆਵੇ ਅੱਛਾ ਲਾਲਾ ਤੁਹਾਨੂੰ ਦੱਸਣਾ ਚਾਹੋ ਕਿ ਇਹ ਜਿਹੜੀ ਕਬਰ ਉਹਨੇ ਵਾਲਦਾ ਨਹੀਂ ਸੀ ਠੀਕ ਹੈ ਤਾਂ ਇਹ ਵਾਲਦ ਸਾਹਿਬ ਰੋਣੀ ਇਹ ਦਾਦੀ ਰੋਣੀ ਤਾਂ ਇਹ ਦਾਦਾ ਰੋਣੀ ਤਕਰੀਬਨ ਇਹ ਚਾਰ ਜਿਹੜੀ ਕਬਰਾਂ ਇਹ ਉਹਨੂੰ ਤਿਆਰ ਕਰੀ ਕਿੰਨਾ ਸਾ ਹੋਇਆ ਤਿਆਰ ਕਰੇ ਹੋ ਪੰਜੇ ਮਹੀਨੇ ਹੋ ਗਏ ਠੀਕ ਸਾਰਿਆਂ ਪਹਿਲਾਂ ਤਾਂ ਫੁੱਲ ਪਾਉਣੇ ਆ ਠੀਕ ਹੈ ਉਸਨੇ ਬਾਅਦ ਫਿਰ ਦੁਆ ਮੰਗਸਾਂ ਔਰ ਖਾਸ ਕਰੀ ਫਿਰ ਮਜ਼ੀਦ ਜਿਹੜਾ ਸਾਰਾ ਕਬਸਤਾਨ ਹੈ ਨਾ ਇਸ ਸਸਿਆਲ ਨਾਲ ਇਹ ਅਸੀਂ ਦੱਸਾਂ ਇਨਸ਼ਾਅੱਲਾ ਤੁਰ ਜਾਣੇ ਨੇ ਸਭ ਰੰਗ ਰੰਗੀਲੇ ਬਸ ਨਾਮ ਖੁਦਾ ਦਾ ਰਹਿਣਾ ਤੇ ਦਮ ਦਮ ਨਾਲ ਮੁਹੰਮਦ ਬਖਸ਼ਾ ਅਸੀਂ ਅੱਲਾ ਹੀ ਅੱਲਾ ਕਹਿਣਾ ਤੈ ਨਾ ਕਰ ਬੰਦਿਆ ਹੈ ਤੂੰ ਮੇਰੀ ਮੇਰੀ ਨਾ ਕਰ ਬੰਦਿਆ ਤੂੰ ਮੇਰੀ ਮੇਰੀ ਨਾ ਤੇਰੀ ਨਾ ਮੇਰੀ ਚਾਰ ਦਿਨਾਂ ਦਾ ਦੁਨੀਆ ਮੇਲਾ ਤੇ ਫਿਰ ਮਿੱਟੀ ਦੀ ਤੇਰੀ ਮਾਸ਼ਾਅੱਲਾ ਜੀ ਜਿਸ ਤਰ੍ਹਾਂ ਕਿ ਤੁਸੀਂ ਇਲਾਕਾ ਤਾਂ ਕਿਹਾ ਸੀ ਅੱਜ ਵੈਦਰ ਵੀ ਬਹੁਤ ਖੂਬਸੂਰਤ ਆ ਔਰ ਖਾਸ ਕਰੀ ਇਲਾਕੇ ਨਹੀਂ ਤਾਂ ਮੈਂ ਆਉਣਾ ਕਿ ਆਪਣੀ ਖੂਬਸੂਰਤੀ ਯਾਨੀ ਕਿ ਹਰ ਪਾਸੇ ਇਸ ਟਾਈਮ ਹਰਿਆਲੀ ਹੈ ਔਰ ਵੈਸੇ ਤਾਂ ਇਲਾਕਾ ਵੈਸੇ ਵੀ ਖੂਬਸੂਰਤ ਹੈ ਤਾਂ ਹਰਿਆਲੀ ਵੀ ਤਾਂ ਮੈਂ ਆਉਣਾ ਕਿ ਜੰਨਤ ਨਜ਼ੀਰ ਹੋ ਜਾਣਾ ਵੈਨ ਔਰ ਅਜ਼ੀਲ ਸਾਹਿਬ ਸੋ ਸੁਣੋ ਅਜ਼ੀਲ ਨੇ ਯਕੀਨ ਕਰੋ ਕਿ ਬੜੀ ਖੁਆਇਸ਼ ਹੋਣੀ ਸੀ ਕਿ ਮੈਂ ਹੀ ਵਲੋਗਾਂ ਦੇ ਅੰਦਰ ਸ਼ੇਅਰ ਕਰਾਂ ਤਾਂ ਅੱਜ ਤਾਂ ਤਕਰੀਬਨ ਅਸਾਂ ਸਾਰਾ ਵਲੋਗ ਅਸਾਂ ਇਹਨਾਂ ਨੇ ਏਰੀਏ ਨਾਲ ਬਣਾਇਆ ਹੋਇਆ ਤੁਸੀਂ ਵੀ ਹਾਇਰ ਆਏ ਹੋ ਤਾਂ ਇਹ ਵਲੋਗ ਹੁਣ ਤੱਕ ਸੁਣ ਠੀਕ ਹੈ ਨਾ ਲੇਕਿਨ ਅਸਲ ਵਿੱਚ ਇਹ ਜਿਹੜਾ ਨਾ ਸਸਿਆਲ ਹੈ ਤਾਂ ਇਸ ਨਾਲ ਪਰੇ ਜਿਹੜਾ ਹੈ ਨਾ ਉਹ ਨੰਬਲਾ ਵੈ ਔਰ ਹੁਣ ਮੈਂ ਤੁਸੀਂ ਦੱਸਾਂ ਜਿਹੜਾ ਤਰਨੋਟ ਸਹੀਦਾ ਮਾਸ਼ਾਅੱਲਾ
ਇੱਥੋਂ ਤਰਨੋਟ ਸੇਧਾ ਦਾ ਜਿਹੜਾ ਵਿਊ ਹੈ ਇਹ ਤੱਕਨੇ ਹੋ ਕੀ ਬਾਤ ਹੈ ਇਹ ਆ ਤਰਨੋਟ ਸੇਧਾ ਔਰ ਇਸ ਨਾਲ ਉੱਪਰ ਅੰਬ ਪਾਕਿਸਤਾਨੀ ਕਰ ਦਿਖਾ ਤਿਰ ਵਾਰ ਦਿੰਦੇ ਨੇ ਆਪਣੀ ਸ਼ੇਰ ਜਵਾਨੀ ਕਰ ਦਿਖਾ ਤਿਰ ਵਾਰ ਦਿੰਦੇ ਨੇ ਅੱਲਾਹੁ ਅੱਲਾ ਅੱਲਾ ਅੱਲਾਹੁ ਅੱਲਾ ਅੱਲਾਹੁ ਅੱਲਾ ਅੱਲਾ ਅੱਲਾਹੁ ਅੱਲਾ ਮਾਂ ਪਿਓ ਬੱਚੇ ਛੱਡਣੇ ਔਖੇ ਇਹ ਪਰਦੇਸੀ ਛੱਡਦਾ ਪੁੱਛ ਕਦੀ ਏ ਕਿਵੇਂ ਸਭ ਦੀਆਂ ਆਸ ਪੂਰੀਆਂ ਕਰਦਾ ਪੁੱਛ ਕਦੀ ਏ ਕਿਵੇਂ ਸਭ ਦੀਆਂ ਕੀ ਦੱਸਾਂ ਪਰਦੇਸੀਆਂ ਬਾਰੇ ਕਿਵੇਂ ਗੁਜ਼ਾਰਾ ਕਰਦੇ ਆਪਣੇ ਘਰ ਦੇ ਸੁੱਖ ਦੀ ਖਾਤਿਰ ਸੌ ਸੌ ਦੁੱਖੜੇ ਜਰਦੇ ਆਪਣੇ ਘਰ ਦੇ ਸੁੱਖ ਦੀ ਖਾਤਿਰ ਅੱਲਾਹੁ ਅੱਲਾ ਅੱਲਾ ਅੱਲਾਹੁ ਅੱਲਾ ਅੱਲਾਹੁ ਅੱਲਾ ਅੱਲਾ ਅੱਲਾਹੁ ਅੱਲਾ ਜਾ ਪਰਦੇਸੀ ਮੌਲਾ ਤੈਨੂੰ ਦੇ ਵੀ ਰਿਜ਼ਕ ਵਧੇਰਾ ਤੇਰੇ ਉੱਤੇ ਰਿਜ਼ਕ ਦੇ ਬੂਏ ਖੋਲ ਦੇ ਵੀ ਰੱਬ ਮੇਰਾ ਤੇਰੇ ਉੱਤੇ ਰਿਜ਼ਕ ਦੇ ਬੂਏ ਜਾ ਪਰਦੇਸੀ ਰੱਬ ਖੈਰ ਕਰੇ ਸੀ ਰੱਬ ਤੇਰਾ ਰਖਵਾਲਾ ਲੈ ਹੋ ਯਾਰ ਉੜੇ ਅੱਲਾ ਹਾਫਿਜ਼ ਰਵੇ ਆਬਾਦ ਤੁਸ਼ਾਲਾ ਲੈ ਹੋ ਯਾਰ ਉੜੇ ਅੱਲਾ ਹਾਫਿਜ਼ ਅੱਲਾਹੁ ਅੱਲਾ ਅੱਲਾ ਅੱਲਾਹੁ ਅੱਲਾ ਅੱਲਾਹੁ ਅੱਲਾ ਅੱਲਾ ਅੱਲਾਹੁ ਅੱਲਾ ਸ਼ਹਿਰ ਦੁਬਈ ਵਿੱਚ ਵਸਣ ਵਾਲਿਓ ਵਸਦੇ ਰਹੋ ਹਮੇਸ਼ਾ ਗਮ ਤੋਂ ਸਾਡੇ ਕੋਲ ਨਾ ਆਵਣ ਹੱਸਦੇ ਰਹੋ ਹਮੇਸ਼ਾ ਗਮ ਤੋਂ ਸਾਡੇ ਜਨਾਬ ਸਾਡੀ ਹੁਣੇ ਜੁਲੀ ਹੈ ਵਾਪਸੀ ਔਰ ਇਹ ਜਿਸ ਕਹਿ ਕੇ ਮੈਂ ਜ਼ਿਕਰ ਕਰੀ ਅਸਾਂ ਕਿ ਇਹ ਜਿਹੜਾ ਮਦਰਸਾ ਇੱਥੇ ਬਣਨਾ ਪਿਆ ਇਸ ਨੂੰ ਜਿਹੜੀ ਹੁਣ ਸੈਕਿੰਡ ਜਿਹੜੀ ਸਟੋਰੀ ਹੈ ਨਾ ਉਹ ਬਣਾ ਸਨ ਫਸਟ ਜਿਹੜੀ ਹੈ ਨਾ ਉਹ ਤਕਰੀਬਨ ਇਸ ਨੂੰ ਕੰਪਲੀਟ ਹੋਈ ਗਈ ਆ ਮਾਸ਼ਾ ਅੱਲਾ ਇਸ ਗਾਓ ਨੇ ਅੰਦਰ ਜਿਹੜੀ ਰੋਡ ਜਾਣੀ ਹੈ ਨਾ ਉਹ ਇਹ ਲਈ ਜਾਣੀ ਹੈ ਇੱਡਾ ਨਹੀਂ ਠੀਕ ਹੈ ਔਰ ਮਿਸ਼ਕ ਪੈਣਾ ਅਤੇ ਨਾਨਾ ਕਰਨੇ ਵੀ ਤਕਰੀਬਨ 50-60 ਸਾਲ ਕਾਫੀ ਇਸ ਨੇ ਤਾਂ ਵੀ ਸੁਣਾ ਕਿ ਜ਼ਿਆਦਾ ਇਹ ਪੁਰਾਣੀ ਵੈ ਠੀਕ ਹੈ ਇਹ ਜਿਹੜੀ ਰੋਡਾਂ ਨਾ ਇਸ ਨੇ ਤਾਂ ਵੀ ਜ਼ਿਆਦਾ ਜਿਹੜੀ ਟੇਮ ਹਨ ਉਹ ਕੱਢੀ ਜਾਣੀਆਂ ਅਤੇ ਜਿਹੜੀ ਦੂਜੀ ਰੋਡ ਹੈ ਨਾ ਇਹ ਤੱਕ ਨਹੀਂ ਉਸ ਨਹੀਂ ਕਿਹਾ ਸ਼ਿਰ ਹਾਲਤ ਵੀ ਹੈ ਔਰ ਇਸ ਨਹੀਂ ਤੱਕ ਜੀ ਜਨਾਬ ਤਾਂ ਕੀ ਰਿਹਾ ਉਸ ਕਿ ਵਾਪਸ ਆ ਚੁੱਕੇ ਜੀ ਆਪਣੇ ਘਰ ਉਮੀਦ ਕਰਨਾ ਵਲੋਗ ਸੇ ਪਸੰਦ ਆਇਆ ਉਸ ਯਕੀਨ ਕਰੋ ਗਰਮੀ ਇਤਨੀ ਜ਼ਿਆਦਾ ਹੋ ਚੁੱਕੀ ਹੈ ਨਾ ਬੜਾ ਮੁਸ਼ਕਿਲ ਨਾਲ ਮੈਂ ਇੱਥੇ ਖਲਦੇ ਹਾਂ ਉੱਪਰ ਔਰ ਸੁਬਹ ਦਾ ਹੈਰ ਬੜਾ ਖੂਬਸੂਰਤ ਸੀ ਮੌਸਮ ਔਰ ਇਸ ਦਾ ਮਹੀਨਾ ਸਾਵਣਾ ਨਜ਼ਾਰਾ ਪਿਆ ਤਾਂ ਇਤਨੀ ਪੜਾਸ ਯਕੀਨ ਕਰੋ ਕਿ ਬਿਲਕੁਲ ਬਸ ਹੋ ਜਾਣੀ ਆ ਸੋ ਇਸ ਨਾਲ ਮੀਂਹ ਦਿਓ ਇਜਾਜ਼ਤ ਮਿਲਿਆ ਕਿ ਨੋੜੀਓ ਵਿੱਚ ਆਪਣਾ ਬਹੁਤ ਸਾਰਾ ਖਿਆਲ ਰੱਖੇ ਮੀਂਹ ਆਪਣੀ ਦੁਆ ਜਨਾਬ ਯਾਦ ਰੱਖੇ ਅੱਲਾਹ ਸੁਣਨ ਵਾਲਾ ਹੈ